ਕਈ ਵਾਰ ਦੋ ਲੋਕ ਇੱਕੋ ਘਟਨਾ ਨੂੰ ਬਿਲਕੁਲ ਵੱਖਰੇ ਢੰਗ ਨਾਲ ਯਾਦ ਕਰਦੇ ਹਨ। ਦੋਵੇਂ ਕਹਿੰਦੇ ਹਨ ਮੈਨੂੰ ਇਹ ਸਾਫ਼ ਯਾਦ ਹੈ, ਤੇ ਦੋਵੇਂ ਪੂਰੇ ਯਕੀਨ ਨਾਲ ਕਹਿੰਦੇ ਹਨ, ਪਰ ਦੋਹਾਂ ਦੀ ਯਾਦ ਇੱਕੋ ਨਹੀਂ ਹੁੰਦੀ। ਫਿਰ ਸਵਾਲ ਉੱਠਦਾ ਹੈ, ਜੇ ਦੋਵੇਂ ਝੂਠ ਨਹੀਂ ਬੋਲ ਰਹੇ ਤਾਂ ਗਲਤ ਕੌਣ ਹੈ? ਅਤੇ ਹੋਰ ਵੀ ਵੱਡਾ ਸਵਾਲ ਇਹ ਹੈ ਕਿ ਯਾਦ ਸੱਚਮੁੱਚ ਅਤੀਤ ਦਾ ਸਬੂਤ ਹੁੰਦੀ ਹੈ? ਸਾਡੀ ਸਾਇੰਸ ਆਫ ਮਾਈਂਡ ਸੀਰੀਜ਼ ਦੇ ਸਰੋਤਿਆਂ ਨੂੰ ਮੇਰੇ ਰਿਸ਼ਪਾਲ ਸੋਹਤਾ ਵੱਲੋਂ ਜੀ ਆਇਆਂ ਨੂੰ। ਅਸੀਂ ਅਕਸਰ ਸੋਚਦੇ ਹਾਂ ਕਿ ਯਾਦ ਅਤੀਤ ਦਾ ਸਬੂਤ ਹੁੰਦੀ ਹੈ, ਪਰ ਕਈ ਵਾਰ ਯਾਦ ਸਾਨੂੰ ਅਤੀਤ ਨਹੀਂ, ਸਾਡੀ ਕਹਾਣੀ ਦਿਖਾਉਂਦੀ ਹੈ। ਕਈ ਵਾਰ ਇੱਕ ਅਜੀਬ ਗੱਲ ਵਾਪਰਦੀ ਹੈ, ਆਪਣੇ ਵਿੱਚੋਂ ਬਹੁਤਿਆਂ ਨਾਲ ਇਹ ਵਾਪਰੀ ਹੋਵੇਗੀ। ਮੰਨ ਲਵੋ ਦੋ ਭੈਣ ਭਰਾ ਬੈਠੇ ਨੇ, ਬਚਪਨ ਦੀਆਂ ਗੱਲਾਂ ਕਰ, ਦੋਨਾਂ ਚੋਂ ਇੱਕ ਕਿਸੇ ਸਾਲਾਂ ਪਹਿਲਾਂ ਦੀ ਘਟਨਾ ਦਾ ਜ਼ਿਕਰ ਕਰਦਾ ਹੈ। ਸ਼ਾਇਦ ਉਹ ਸਕੂਲ ਦਾ ਦਿਨ ਸੀ, ਜਾਂ ਕੋਈ ਛੋਟਾ ਹਾਦਸਾ, ਜਾਂ ਸ਼ਾਇਦ ਪਿਓ ਨੇ ਕੁਝ ਕਿਹਾ ਸੀ, ਅਤੇ ਅਚਾਨਕ ਦੋਵਾਂ ਨੂੰ ਉਹ ਘਟਨਾ ਯਾਦ ਆ ਜਾਂਦੀ ਹੈ। ਪਰ ਕੁਝ ਗੜਬੜ ਹੈ, ਇੱਕ ਅਜੀਬ ਜਿਹੀ ਗੜਬੜ। ਇੱਕ ਕਹਿੰਦਾ ਇਹ ਇਸ ਤਰ੍ਹਾਂ ਨਹੀਂ ਹੋਇਆ ਸੀ, ਦੂਜਾ ਕਹਿੰਦਾ ਨਹੀਂ, ਬਿਲਕੁਲ ਇੰਝ ਹੀ ਹੋਇਆ ਸੀ। ਪਹਿਲਾਂ ਹੌਲੀ ਗੱਲ ਹੁੰਦੀ ਹੈ, ਫਿਰ ਹੈਰਾਨੀਜਨਕ ਯਕੀਨ ਨਾਲ ਬਹਿਸ ਸ਼ੁਰੂ ਹੋ ਜਾਂਦੀ ਹੈ। ਦੋਵਾਂ ਨੂੰ ਲੱਗਦਾ ਹੈ ਕਿ ਉਹਨੂੰ ਉਹ ਘਟਨਾ ਸਾਫ਼ ਯਾਦ ਹੈ, ਦੋਵਾਂ ਨੂੰ ਪੂਰਾ ਯਕੀਨ ਹੈ, ਪਰ ਯਾਦਾਂ ਵੱਖਰੀਆਂ ਹਨ ਅਤੇ ਦੋਨਾਂ ਵਿੱਚੋਂ ਕੋਈ ਝੂਠ ਨਹੀਂ ਬੋਲ ਰਿਹਾ। ਦੋਵੇਂ ਯਾਦ ਕਰ ਰਹੇ ਹਨ। ਫਿਰ ਇਹ ਹੋ ਕੀ ਰਿਹਾ? ਦੋ ਲੋਕ ਇੱਕੋ ਘਟਨਾ ਯਾਦ ਕਰ ਸਕਦੇ ਹਨ ਤੇ ਫਿਰ ਵੀ ਦੋਹਾਂ ਦੀ ਯਾਦ ਵਿੱਚ ਵੱਖ-ਵੱਖ ਅਤੀਤ ਹੈ। ਕਿਉਂ? ਇਹ ਸਵਾਲ ਸਾਨੂੰ ਮਨ ਦੀ ਇੱਕ ਬਹੁਤ ਅਦਭੁਤ ਗਹਿਰੀ ਤਹਿ ਵੱਲ ਲੈ ਜਾਂਦਾ ਹੈ। ਯਾਦ ਉਸ ਤਰ੍ਹਾਂ ਕੰਮ ਨਹੀਂ ਕਰਦੀ ਜਿਵੇਂ ਅਸੀਂ ਸਮਝਦੇ ਹਾਂ। ਅਸੀਂ ਅਕਸਰ ਯਾਦ ਨੂੰ ਇੱਕ ਸਾਧਾਰਨ ਤਸਵੀਰ ਵਾਂਗ ਸੋਚਦੇ ਹਾਂ। ਸਾਨੂੰ ਲੱਗਦਾ ਹੈ ਜਿਵੇਂ ਇਹ ਇੱਕ ਰਿਕਾਰਡਿੰਗ ਹੋਵੇ। ਕੋਈ ਘਟਨਾ ਦੁਨੀਆ ਵਿੱਚ ਹੁੰਦੀ ਹੈ, ਦਿਮਾਗ ਉਹਨੇ ਰਿਕਾਰਡ ਕਰ ਲੈਂਦਾ ਹੈ, ਤੇ ਫਿਰ ਜਦੋਂ ਅਸੀਂ ਯਾਦ ਕਰਦੇ ਹਾਂ, ਦਿਮਾਗ ਉਸ ਰੀਲ ਨੂੰ ਦੁਬਾਰਾ ਚਲਾ ਦਿੰਦਾ। ਜਿਵੇਂ ਮਨ ਦੇ ਕਿਸੇ ਕੋਨੇ ਵਿੱਚ ਫਾਈਲਾਂ ਨਾਲ ਭਰਿਆ ਇੱਕ ਕਮਰਾ ਹੋਵੇ, ਬਚਪਨ ਦੀ ਫਾਈਲ, ਸਕੂਲ ਦੀ ਫਾਈਲ, ਵਿਆਹ ਦੀ ਫਾਈਲ, ਕਾਮਯਾਬੀ ਦੀ ਫਾਈਲ, ਨਾਕਾਮੀ ਦੀ ਫਾਈਲ, ਅਤੇ ਜਦੋਂ ਲੋੜ ਪਵੇ ਅਸੀਂ ਠੀਕ ਫਾਈਲ ਖੋਲ੍ਹ ਕੇ ਉਹ ਘਟਨਾ ਮੁੜ ਦੇਖ ਲੈਂਦੇ ਹਾਂ। ਪਰ ਯਾਦ ਇਸ ਤਰ੍ਹਾਂ ਕੰਮ ਨਹੀਂ ਕਰਦੀ। ਦਿਮਾਗ ਘਟਨਾਵਾਂ ਨੂੰ ਰਿਕਾਰਡਿੰਗ ਵਾਂਗ ਨਹੀਂ ਰੱਖਦਾ, ਇਹ ਉਹਨਾਂ ਨੂੰ ਟੁਕੜਿਆਂ ਵਿੱਚ ਰੱਖਦਾ ਹੈ। ਉਸ ਯਾਦ ਦਾ ਅਹਿਸਾਸ, ਨਾਲ ਜੁੜੀਆਂ ਭਾਵਨਾਵਾਂ, ਕੁਝ ਤਸਵੀਰਾਂ, ਘਟਨਾ ਦੇ ਕੁਝ ਮਾਇਨੇ, ਅਤੇ ਕਈ ਵਾਰ ਉਹ ਖਾਲੀ ਥਾਂ ਜਿੱਥੇ ਕੁਝ ਸੀ ਹੀ ਨਹੀਂ, ਇਹ ਸਾਰੇ ਦਿਮਾਗ ਦੇ ਵੱਖ-ਵੱਖ ਹਿੱਸਿਆਂ ਵਿੱਚ ਫੈਲੇ ਹੁੰਦੇ ਹਨ। ਜਦੋਂ ਤੁਸੀਂ ਕਿਸੇ ਚੀਜ਼ ਨੂੰ ਯਾਦ ਕਰਦੇ ਹੋ, ਦਿਮਾਗ ਕੋਈ ਟੇਪ ਨਹੀਂ ਚਲਾਉਂਦਾ, ਉਸ ਯਾਦ ਨੂੰ ਮੁੜ ਬਣਾਉਂਦਾ ਹੈ। ਹਿਪੋਕੈਂਪਸ ਘਟਨਾ ਦੇ ਟੁਕੜੇ ਇਕੱਠੇ ਕਰਦਾ ਹੈ। ਕੋਰਟੈਕਸ ਇੰਦਰੀਆਂ ਤੋਂ ਸਾਂਭੇ ਵੇਰਵੇ ਭਰਦਾ ਹੈ। ਪ੍ਰੀਫਰੰਟਲ ਕੋਰਟੈਕਸ ਕਹਾਣੀ ਨੂੰ ਢਾਂਚਾ ਦਿੰਦਾ ਹੈ। ਅਤੇ ਇਸ ਪ੍ਰਕਿਰਿਆ ਵਿੱਚ ਇੱਕ ਹੋਰ ਚੀਜ਼ ਚੁੱਪਚਾਪ ਦਾਖਲ ਹੁੰਦੀ ਹੈ। ਤੁਹਾਡਾ ਮੌਜੂਦਾ ਮਨ, ਤੁਹਾਡੇ ਮੌਜੂਦਾ ਵਿਸ਼ਵਾਸ, ਤੁਹਾਡੀਆਂ ਮੌਜੂਦਾ ਭਾਵਨਾਵਾਂ, ਤੁਹਾਡੀ ਮੌਜੂਦਾ ਪਛਾਣ। ਯਾਦ ਮੁੜ ਬਣਦੀ ਹੈ, ਪਰ ਉਹ ਬਣਦੀ ਹੈ ਉਸ ਇਨਸਾਨ ਵੱਲੋਂ ਜੋ ਤੁਸੀਂ ਅੱਜ ਹੋ। ਇਸ ਲਈ ਅਤੀਤ ਕਦੇ ਵੀ ਬਿਲਕੁਲ ਉਹੋ ਜਿਹਾ ਯਾਦ ਨਹੀਂ ਹੁੰਦਾ ਜਿਵੇਂ ਉਹ ਵਾਪਰਿਆ ਸੀ। ਉਹ ਯਾਦ ਹੁੰਦਾ ਹੈ ਇੱਕ ਕਹਾਣੀ ਵਾਂਗ, ਜੋ ਮੌਜੂਦਾ ਆਪ ਉਸ ਨੂੰ ਮੁੜ ਬਣਾਉਂਦਾ ਹੈ। ਯਾਦ ਦਿਮਾਗ ਦਾ ਅਤੀਤ ਨਾਲ ਦੁਬਾਰਾ ਹੋਇਆ ਜੋੜ ਨਹੀਂ ਹੁੰਦਾ, ਇਹ ਤਾਂ ਅਤੀਤ ਦੀ ਇੱਕ ਨਵੀਂ ਰਚਨਾ ਹੁੰਦੀ ਹੈ। ਅਤੀਤ ਕਦੇ ਸਿਰਫ ਅਤੀਤ ਨਹੀਂ ਹੁੰਦਾ, ਇਹ ਮੌਜੂਦਾ ਮਨ ਹੁੰਦਾ ਹੈ ਜੋ ਪਿੱਛੇ ਵੱਲ ਹੱਥ ਵਧਾ ਰਿਹਾ ਹੁੰਦਾ ਹੈ। ਮੈਂ ਆਪਣੀ ਜ਼ਿੰਦਗੀ ਚੋਂ ਦੋ ਨਿੱਕੀਆਂ ਉਦਾਹਰਨਾਂ ਦੇਣਾ ਚਾਹਾਂਗਾ। ਜਦੋਂ ਮੈਂ ਨਿੱਕਾ ਸਾਂ, ਪਿੰਡ ਸਾਡੇ ਡੰਗਰਾਂ ਵਾਲੇ ਘਰ ਵਿੱਚ ਨਲਕਾ ਸੀ। ਗਲੀ ਤੋਂ ਦੂਜੇ ਪਾਸੇ ਸਾਡਾ ਰਹਿਣ ਵਾਲਾ ਘਰ ਸੀ। ਸਾਰੇ ਵੱਡੇ ਨਲਕੇ ਚੋਂ ਪਾਣੀ ਕੱਢਣ ਲਈ ਹਥੜੀ ਨੂੰ ਇੱਕ ਹੱਥ ਨਾਲ ਦਬਾਉਂਦੇ ਸਨ,
ਪਰ ਮੈਂ ਬਹੁਤ ਨਿੱਕਾ ਸਾਂ ਤੇ ਪਾਣੀ ਕੱਢਣ ਲਈ ਹਥੜੀ ਨੂੰ ਫੜ ਕੇ ਲੰਮਕ ਜਾਇਆ ਕਰਦਾ ਸਾਂ। ਮੈਨੂੰ ਅੱਜ ਵੀ ਉਹ ਯਾਦ ਹੈ। ਪਰ ਇੱਥੇ ਇੱਕ ਅਜੀਬ ਗੱਲ ਹੈ, ਜਦੋਂ ਵੀ ਮੈਨੂੰ ਉਹ ਗੱਲ ਯਾਦ ਆਉਂਦੀ ਹੈ, ਮੈਨੂੰ ਉਸ ਨਿੱਕੇ ਬੱਚੇ ਦੀਆਂ ਅੱਖਾਂ ਜੋ ਵੇਖਦੀਆਂ ਸਨ ਯਾਦ ਨਹੀਂ ਆਉਂਦਾ। ਮੇਰੀ ਯਾਦ ਵਿੱਚ ਪੂਰਾ ਦ੍ਰਿਸ਼ ਹੈ, ਨਲਕਾ, ਡੰਗਰਾਂ ਦੀਆਂ ਖੁਰਲੀਆਂ, ਲਾਗੋਂ ਲੰਘਦੀ ਗਲੀ, ਸਾਡਾ ਰਹਿਣ ਵਾਲਾ ਘਰ ਅਤੇ ਉਹ ਨਿੱਕਾ ਬੱਚਾ ਜੋ ਮੈਂ ਹੀ ਸੀ, ਨਲਕੇ ਦੀ ਹਥੜੀ ਨਾਲ ਲੰਘਦਾ ਹੋਇਆ। ਪਰ ਇੱਕ ਗੱਲ ਸੋਚਣ ਵਾਲੀ ਹੈ, ਉਹ ਨਿੱਕਾ ਬੱਚਾ ਤਾਂ ਉਹ ਸਭ ਨਹੀਂ ਸੀ ਵੇਖ ਸਕਦਾ। ਉਹਦਾ ਧਿਆਨ ਤੇ ਨਲਕੇ ਵੱਲ ਹੋਣਾ ਹੈ, ਆਪਣੇ ਹੱਥਾਂ ਵੱਲ, ਨਲਕੇ 'ਚੋਂ ਨਿਕਲਦੇ ਪਾਣੀ ਵੱਲ। ਉਹ ਪੂਰਾ ਦ੍ਰਿਸ਼ ਜੋ ਮੈਨੂੰ ਅੱਜ ਦਿਸਦਾ ਹੈ, ਉਹ ਤਾਂ ਮੇਰੇ ਦਿਮਾਗ ਦੀ ਬਣਾਈ ਹੋਈ ਤਸਵੀਰ ਹੀ ਹੋਈ ਨਾ। ਇੱਕ ਹੋਰ ਯਾਦ ਵੀ ਹੈ, ਬਿਲਕੁਲ ਇਸੇ ਤਰ੍ਹਾਂ ਦੀ, ਮੇਰੇ ਪ੍ਰਾਇਮਰੀ ਸਕੂਲ ਦੀ ਹੈ। ਇੱਕ ਦਿਨ ਗਰਮੀਆਂ ਦੀਆਂ ਛੁੱਟੀਆਂ ਵੇਲੇ ਸੜਕ ਦੇ ਕੰਢੇ ਖੜੇ ਗੱਡੇ ਤੇ ਬੈਠਾ ਸਕੂਲੋਂ ਮਿਲੇ ਸਵਾਲ ਕੱਢ ਰਿਹਾ ਸਾਂ। ਇੱਕ ਆਦਮੀ ਸਾਈਕਲ ਤੇ ਆਪਣੇ ਖੇਤਾਂ ਵੱਲ ਜਾਂਦਾ ਕੋਲੋਂ ਦੀ ਲੰਘਿਆ। ਇੱਕ ਘੰਟੇ ਬਾਅਦ ਉਹ ਵਾਪਸ ਮੁੜਿਆ ਤਾਂ ਮੈਂ ਹਾਲਾਂ ਵੀ ਸਵਾਲ ਕੱਢ ਰਿਹਾ ਸਾਂ। ਨਾ ਮੈਂ ਉਹਨੂੰ ਜਾਂਦੇ ਵੇਖਿਆ ਤੇ ਨਾ ਮੁੜਦਿਆਂ। ਉਹ ਰੁਕਿਆ ਤੇ ਮੇਰੇ ਚਾਚੇ ਨੂੰ ਹੈਰਾਨੀ ਨਾਲ ਦੱਸਣ ਲੱਗਾ ਕਿ ਮੈਂ ਕਿਵੇਂ ਮਗਨ ਹੋਇਆ ਆਪਣਾ ਸਕੂਲ ਦਾ ਕੰਮ ਕਰ ਰਿਹਾ ਸਾਂ। ਪਰ ਜੋ ਮੇਰੀ ਯਾਦ ਵਿੱਚ ਹੈ ਉਹ ਬਹੁਤ ਦਿਲਚਸਪ ਹੈ। ਮੇਰੇ ਸਾਹਮਣੇ ਇੱਕ ਪੂਰਾ ਦ੍ਰਿਸ਼ ਬਣ ਜਾਂਦਾ ਹੈ। ਪੂਰੀ ਸੜਕ, ਸਾਈਕਲ ਤੇ ਜਾਂਦਾ ਉਹ ਆਦਮੀ, ਮੇਰਾ ਚਾਚਾ, ਅਤੇ ਉਸ ਦ੍ਰਿਸ਼ ਵਿੱਚ ਉਹ ਬੱਚਾ ਵੀ ਹੁੰਦਾ ਹੈ, ਗੱਡੇ ਤੇ ਬੈਠਾ ਸਵਾਲ ਕੱਢ ਰਿਹਾ। ਪਰ ਉਹ ਬੱਚਾ ਤਾਂ ਇਹ ਸਾਰਾ ਦ੍ਰਿਸ਼ ਇਸ ਤਰ੍ਹਾਂ ਨਹੀਂ ਸੀ ਵੇਖ ਸਕਦਾ। ਉਹ ਜੋ ਮੈਨੂੰ ਯਾਦ ਹੈ, ਕੋਈ ਦਿਮਾਗ ਵਿੱਚ ਪਈ ਰਿਕਾਰਡਿੰਗ ਨਹੀਂ। ਇਹ ਦੁਬਾਰਾ ਬੁਣੀ ਯਾਦ ਹੈ, ਜਿਸ ਵਿੱਚ ਇਹਨਾਂ ਸਾਲਾਂ ਦੌਰਾਨ ਦਿਮਾਗ ਨੇ ਬੈਕਗਰਾਉਂਡ ਜੋੜ ਕੇ ਪੂਰਾ ਦ੍ਰਿਸ਼ ਕੱਢ ਲਿਆ। ਮੇਰੀ ਯਾਦ ਹੌਲੀ ਹੌਲੀ ਸਰਕਦੀ ਗਈ। ਬੱਚੇ ਦੀਆਂ ਅੱਖਾਂ ਨੇ ਜੋ ਦੇਖਿਆ ਸੀ ਉਹ ਇੱਕ ਕਹਾਣੀ ਬਣ ਗਈ, ਅਤੇ ਉਸ ਕਹਾਣੀ ਵਿੱਚ ਉਹ ਬੱਚਾ ਵੀ ਇੱਕ ਪਾਤਰ ਬਣ ਗਿਆ। ਆਪਣੀਆਂ ਬਹੁਤ ਯਾਦਾਂ ਨਾਲ ਇੱਦਾਂ ਹੀ ਹੁੰਦਾ ਹੈ, ਸਾਡਾ ਦਿਮਾਗ ਚੁੱਪਚਾਪ ਘਟਨਾਵਾਂ ਨੂੰ ਕਹਾਣੀਆਂ ਵਿੱਚ ਬਦਲਦਾ ਰਹਿੰਦਾ ਹੈ, ਅਤੇ ਫਿਰ ਉਹ ਕਹਾਣੀ ਹੀ ਸਾਡਾ ਅਤੀਤ ਬਣ ਜਾਂਦੀ ਹੈ। ਹੁਣ ਇੱਕ ਪਲ ਲਈ ਆਪਣੀ ਕਿਸੇ ਪੁਰਾਣੀ ਯਾਦ ਬਾਰੇ ਸੋਚੋ। ਬਚਪਨ ਦੀ ਕੋਈ ਘਟਨਾ, ਕੋਈ ਦਿਨ, ਕੋਈ ਥਾਂ। ਕੀ ਤੁਸੀਂ ਉਹ ਯਾਦ ਆਪਣੇ ਅੱਖਾਂ ਰਾਹੀਂ ਵੇਖ ਰਹੇ ਹੋ, ਜਾਂ ਉਸ ਦ੍ਰਿਸ਼ ਵਿੱਚ ਤੁਸੀਂ ਆਪ ਵੀ ਦਿਸ ਰਹੇ ਹੋ, ਜਿਵੇਂ ਕਿਸੇ ਫਿਲਮ ਦਾ ਪਾਤਰ ਹੋਵੇ? ਜੇ ਐਦਾਂ ਹੈ ਤਾਂ ਸੰਭਵ ਹੈ ਤੁਸੀਂ ਘਟਨਾ ਨੂੰ ਨਹੀਂ, ਉਸ ਦੀ ਕਹਾਣੀ ਨੂੰ ਯਾਦ ਕਰ ਰਹੇ ਹੋ, ਅਤੇ ਉਹ ਕਹਾਣੀ ਸਾਲਾਂ ਦੇ ਦੌਰਾਨ ਤੁਹਾਡਾ ਦਿਮਾਗ ਹੌਲੀ ਹੌਲੀ ਮੁੜ ਲਿਖਦਾ ਰਿਹਾ। ਪਰ ਯਾਦਾਂ ਦੀ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਇਸ ਕਹਾਣੀ ਦੀ ਇੱਕ ਹੋਰ ਪਰਤ ਹੈ, ਇੱਕ ਤਾਕਤ ਜੋ ਇਹ ਨਿਰਧਾਰਤ ਕਰਦੀ ਹੈ ਕਿ ਕਿਹੜੀ ਯਾਦ ਮਜ਼ਬੂਤ ਬਣੇਗੀ ਅਤੇ ਕਿਹੜੀ ਹੌਲੀ ਹੌਲੀ ਮਿਟ ਜਾਵੇਗੀ। ਉਹ ਤਾਕਤ ਹੈ ਭਾਵਨਾ। ਕਈ ਵਾਰ ਯਾਦ ਦੀ ਤਾਕਤ ਘਟਨਾ ਕਰਕੇ ਨਹੀਂ, ਸਗੋਂ ਭਾਵਨਾ ਕਰਕੇ ਹੁੰਦੀ ਹੈ। ਉਹਨਾਂ ਯਾਦਾਂ ਬਾਰੇ ਸੋਚੋ ਜੋ ਤੁਹਾਨੂੰ ਜ਼ਿੰਦਗੀ ਵਿੱਚ ਸਭ ਤੋਂ ਵੱਧ ਤਾਕਤਵਰ ਮਹਿਸੂਸ ਹੁੰਦੀਆਂ ਨੇ। ਖੁਸ਼ੀ ਦੇ ਪਲ, ਡਰ ਦੇ ਪਲ, ਸ਼ਰਮ ਦੇ ਪਲ, ਮੁਹੱਬਤ ਦੇ ਪਲ। ਉਹ ਯਾਦਾਂ ਬਹੁਤ ਜੀਵੰਤ ਲੱਗਦੀਆਂ ਨੇ, ਲਗਭਗ ਜਿਉਂਦੀਆਂ। ਕਈ ਵਾਰ ਤੁਹਾਨੂੰ ਥਾਂ ਵੀ ਯਾਦ ਹੁੰਦੀ ਹੈ, ਕਮਰੇ ਦਾ ਦ੍ਰਿਸ਼, ਕਿਸੇ ਦੀ ਆਵਾਜ਼ ਦਾ ਲਹਿਜਾ, ਕਿਸੇ ਦੇ ਚਿਹਰੇ ਦੀ ਭਾਵਨਾ। ਇਹ ਜੀਵੰਤਤਾ ਕੋਈ ਇਤਫਾਕ ਨਹੀਂ। ਜਦੋਂ ਕੋਈ ਭਾਵਨਾਤਮਕ ਘਟਨਾ ਹੁੰਦੀ ਹੈ, ਦਿਮਾਗ ਦਾ ਇੱਕ ਛੋਟਾ ਹਿੱਸਾ ਜਿਹੜਾ ਭਾਵਨਾਵਾਂ ਨੂੰ ਪਛਾਣਦਾ ਹੈ, ਅਮਿਗਡਲਾ, ਹਿਪੋਕੈਂਪਸ ਨੂੰ ਸੰਕੇਤ ਭੇਜਦਾ ਹੈ, ਜਿਵੇਂ ਕਹਿੰਦਾ ਹੋਵੇ ਇਹ ਮਹੱਤਵਪੂਰਨ ਘਟਨਾ ਹੈ, ਇਹਨੂੰ ਸੰਭਾਲ। ਅਤੇ ਦਿਮਾਗ ਉਸ ਘਟਨਾ ਨੂੰ ਆਮ ਯਾਦਾਂ ਨਾਲੋਂ ਵੱਧ ਗਹਿਰਾਈ ਨਾਲ ਸੰਭਾਲਦਾ ਹੈ। ਉਸ ਯਾਦ ਨਾਲ ਭਾਵਨਾ ਇੱਕ ਟੈਗ ਵਾਂਗ ਜੁੜ ਜਾਂਦੀ ਹੈ, ਇੱਕ ਨਿਸ਼ਾਨੀ, ਇੱਕ ਹਾਈਲਾਈਟਰ, ਇੱਕ ਸਿਗਨਲ, ਜਿਵੇਂ ਦਿਮਾਗ ਨੂੰ ਕਹਿੰਦਾ ਹੋਵੇ ਇਸ ਘਟਨਾ ਤੇ ਧਿਆਨ ਦੇ। ਇਸ ਭਾਵਨਾਤਮਕ ਟੈਗ ਕਰਕੇ ਹੀ ਕੁਝ ਯਾਦਾਂ ਬਹੁਤ ਮਜ਼ਬੂਤ ਹੋ ਜਾਂਦੀਆਂ ਨੇ। ਉਹ ਸਾਫ਼ ਲੱਗਦੀਆਂ ਨੇ, ਯਕੀਨੀ ਲੱਗਦੀਆਂ ਨੇ। ਪਰ ਇੱਥੇ ਇੱਕ ਗੱਲ ਅਕਸਰ ਅਸੀਂ ਭੁੱਲ ਜਾਂਦੇ ਹਾਂ। ਹੈਰਾਨੀ ਵਾਲੀ ਗੱਲ ਇਹ ਹੈ, ਭਾਵਨਾ ਯਕੀਨ ਵਧਾਉਂਦੀ ਹੈ। ਉਹ ਯਾਦ ਸਹੀ ਹੋਵੇਗੀ ਇਹਦੀ ਗਰੰਟੀ ਨਹੀਂ ਦਿੰਦੀ।
ਕੋਈ ਦਰਦ ਭਰੀ ਯਾਦ ਬਹੁਤ ਸਾਫ਼ ਲੱਗ ਸਕਦੀ ਹੈ ਅਤੇ ਫਿਰ ਵੀ ਅਧੂਰੀ ਜਾਂ ਗਲਤ ਹੋ ਸਕਦੀ ਹੈ। ਇਸੇ ਤਰ੍ਹਾਂ ਇੱਕ ਆਨੰਦਮਈ ਯਾਦ ਜੀਵੰਤ ਲੱਗ ਸਕਦੀ ਹੈ, ਪਰ ਹੋ ਸਕਦਾ ਹੈ ਉਹਦੇ ਕਈ ਤੱਥ ਕਦੇ ਵਾਪਰੇ ਹੀ ਨਾ ਹੋਣ। ਭਾਵਨਾਤਮਕ ਟੈਗ ਯਾਦ ਨੂੰ ਸੱਚਾ ਮਹਿਸੂਸ ਕਰਾਉਂਦਾ, ਭਾਵੇਂ ਉਹ ਯਾਦ ਪੂਰੀ ਤਰ੍ਹਾਂ ਸਹੀ ਨਾ ਹੋਵੇ, ਪਰ ਉਹ ਭਾਵਨਾ ਵਾਲਾ ਟੈਗ ਸਬੂਤ ਲੱਗਣ ਲੱਗ ਜਾਂਦਾ ਹੈ। ਕੋਈ ਨਿੱਕੀ ਜਿਹੀ ਬੇਇੱਜ਼ਤੀ ਤੁਹਾਡੀ ਜ਼ਿੰਦਗੀ ਬਦਲਣ ਵਾਲੀ ਯਾਦ ਬਣ ਸਕਦੀ ਹੈ। ਕੋਈ ਵੱਡੀ ਘਟਨਾ ਭੁੱਲ ਸਕਦੀ ਹੈ ਜੇਕਰ ਉਹਦੇ ਨਾਲ ਕੋਈ ਭਾਵਨਾ ਨਾ ਜੁੜੀ ਹੋਵੇ। ਭਾਵਨਾ ਫੈਸਲਾ ਕਰਦੀ ਹੈ ਕੀ ਮਹੱਤਵਪੂਰਨ ਹੈ, ਪਰ ਭਾਵਨਾ ਹਮੇਸ਼ਾ ਇਹ ਤੈਅ ਨਹੀਂ ਕਰਦੀ ਸਹੀ ਕੀ ਹੈ। ਪਰ ਸਹੀ ਕੀ ਹੈ ਇਹ ਸਮਝਣਾ ਦਿਮਾਗ ਲਈ ਆਸਾਨ ਨਹੀਂ ਹੁੰਦਾ। ਇਸ ਲਈ ਮਨੁੱਖੀ ਮਨ ਬਾਰ-ਬਾਰ ਸੋਚਦਾ ਹੈ, ਸਵਾਲ ਪੁੱਛਦਾ ਹੈ, ਅਰਥ ਲੱਭਦਾ ਹੈ, ਅਤੇ ਇਹੋ ਥਾਂ ਹੈ ਜਿੱਥੇ ਅਤੀਤ ਕਹਾਣੀ ਬਣ ਜਾਂਦਾ ਹੈ। ਇੱਕ ਇਸ ਤੋਂ ਵੀ ਵੱਧ ਹੈਰਾਨੀਜਨਕ ਗੱਲ ਹੈ, ਹਰ ਵਾਰੀ ਜਦੋਂ ਅਸੀਂ ਕਿਸੇ ਯਾਦ ਨੂੰ ਦੁਬਾਰਾ ਯਾਦ ਕਰਦੇ ਹਾਂ, ਕੁਝ ਬਦਲਦਾ ਹੈ। ਯਾਦ ਕੁਝ ਸਮੇਂ ਲਈ ਅਸਥਿਰ ਹੋ ਜਾਂਦੀ ਹੈ, ਜਿਵੇਂ ਫਾਈਲ ਸਟੋਰੇਜ ਤੋਂ ਬਾਹਰ ਆ ਗਈ ਹੋਵੇ। ਫਿਰ ਦਿਮਾਗ ਇਹਨੂੰ ਮੁੜ ਸਟੋਰ ਕਰਦਾ ਹੈ। ਇਸ ਪ੍ਰਕਿਰਿਆ ਨੂੰ ਰੀਕਨਸੋਲੀਡੇਸ਼ਨ ਕਹਿੰਦੇ ਨੇ। ਇਸ ਦੌਰਾਨ ਨਵੇਂ ਵਿਸ਼ਵਾਸ ਯਾਦ ਵਿੱਚ ਦਾਖਲ ਹੋ ਸਕਦੇ ਨੇ, ਨਵੀਆਂ ਭਾਵਨਾਵਾਂ ਉਸ ਨਾਲ ਜੁੜ ਸਕਦੀਆਂ ਨੇ, ਨਵੀਆਂ ਵਿਆਖਿਆਵਾਂ ਉਸ ਦੇ ਮਾਇਨੇ ਬਦਲ ਸਕਦੀਆਂ ਨੇ। ਯਾਦ ਮੁੜ ਸਟੋਰ ਹੁੰਦੀ ਹੈ, ਪਰ ਥੋੜੀ ਬਦਲੀ ਹੋਈ। ਸਮੇਂ ਦੇ ਨਾਲ ਇੱਕ ਦਿਲਚਸਪ ਗੱਲ ਵਾਪਰਦੀ ਹੈ। ਅਸੀਂ ਮੂਲ ਘਟਨਾ ਯਾਦ ਕਰਨੀ ਛੱਡ ਦਿੰਦੇ ਹਾਂ। ਅਸੀਂ ਯਾਦ ਕਰਦੇ ਹਾਂ ਉਸ ਯਾਦ ਦਾ ਆਖਰੀ ਸੰਸਕਰਣ ਜੋ ਅਸੀਂ ਮੁੜ ਬਣਾਇਆ ਸੀ, ਅਤੇ ਉਸ ਯਾਦ ਵਿੱਚ ਸ਼ਾਇਦ ਵਰਤਮਾਨ ਦੇ ਕੁਝ ਅੰਸ਼ ਪਹਿਲਾਂ ਹੀ ਰਲ ਚੁੱਕੇ ਹੋਣ। ਅਸੀਂ ਅਤੀਤ ਨੂੰ ਯਾਦ ਨਹੀਂ ਕਰਦੇ, ਅਸੀਂ ਉਸ ਕਹਾਣੀ ਨੂੰ ਯਾਦ ਕਰਦੇ ਹਾਂ ਜਿਹੜੀ ਅਸੀਂ ਅਤੀਤ ਤੋਂ ਸੁਣਨਾ ਚਾਹੁੰਦੇ ਹਾਂ। ਯਾਦ ਅਕਸਰ ਸਾਡੀ ਪਛਾਣ ਨਾਲ ਘੁਲ ਮਿਲ ਜਾਂਦੀ ਹੈ। ਜਦੋਂ ਕੋਈ ਕਹਿੰਦਾ ਹੈ ਮੈਂ ਹਮੇਸ਼ਾ ਇੱਦਾਂ ਦਾ ਹੀ ਸੀ, ਸ਼ਰਮਾਕੜ, ਆਤਮ ਨਿਰਭਰ, ਮੈਨੂੰ ਲੋਕਾਂ ਨੇ ਕਦੇ ਸਮਝਿਆ ਹੀ ਨਹੀਂ। ਪਰ ਅਕਸਰ ਜਦੋਂ ਅਸੀਂ ਆਪਣੇ ਬਚਪਨ ਵੱਲ ਵੇਖਦੇ ਹਾਂ, ਅਸੀਂ ਉਸ ਬੱਚੇ ਦੀ ਅੱਖ ਨਾਲ ਨਹੀਂ ਵੇਖ ਰਹੇ ਹੁੰਦੇ, ਅਸੀਂ ਉਸ ਨੂੰ ਆਪਣੀ ਅੱਜ ਦੀ ਬਾਲਗ ਅੱਖ ਨਾਲ ਵੇਖ ਰਹੇ ਹੁੰਦੇ ਹਾਂ। ਅੱਜ ਦਾ ਬਾਲਗ ਮਨ ਪਿੱਛੇ ਪਹੁੰਚ ਕੇ ਹੌਲੀ ਹੌਲੀ ਅਤੀਤ ਦਾ ਸੰਪਾਦਨ ਕਰਦਾ ਰਹਿੰਦਾ, ਨਾ ਜਾਣ ਬੁੱਝ ਕੇ, ਨਾ ਕਿਸੇ ਬੇਈਮਾਨੀ ਨਾਲ, ਸਗੋਂ ਇਸ ਕਰਕੇ ਕਿ ਦਿਮਾਗ ਇੱਕ ਲਗਾਤਾਰ ਜੁੜੀ ਲੜੀ ਬਣਾਈ ਰੱਖਣਾ ਚਾਹੁੰਦਾ ਹੈ, ਉਹ ਕਹਾਣੀ ਕਿ ਅਸੀਂ ਕੌਣ ਹਾਂ। ਇਸ ਤਰ੍ਹਾਂ ਯਾਦ ਸਿਰਫ ਜਾਣਕਾਰੀ ਨਹੀਂ ਰਹਿੰਦੀ, ਇਹ ਜਾਣਕਾਰੀ ਤੋਂ ਇੱਕ ਵੱਡੀ ਚੀਜ਼ ਬਣ ਜਾਂਦੀ ਹੈ, ਇੱਕ ਕਿਸਮ ਦਾ ਗੂੰਦ ਜੋ ਸਾਡੇ ਵੱਖ-ਵੱਖ ਆਪਿਆਂ ਨੂੰ ਇੱਕ ਲੜੀ ਵਿੱਚ ਜੋੜ ਦਿੰਦਾ ਹੈ। ਇਸ ਗੂੰਦ ਤੋਂ ਬਿਨਾਂ ਬਚਪਨ ਵਾਲਾ ਆਪ, ਜਵਾਨੀ ਵਾਲਾ ਆਪ, ਅੱਜ ਵਾਲਾ ਆਪ, ਇਹ ਸਭ ਜ਼ਿੰਦਗੀ ਦੇ ਅਲੱਗ-ਅਲੱਗ ਟੁਕੜੇ ਲੱਗਣਗੇ। ਯਾਦ ਦਿਮਾਗ ਦੀ ਮਦਦ ਕਰਦੀ ਹੈ ਇਹ ਕਹਿਣ ਲਈ ਮੈਂ ਹਮੇਸ਼ਾ ਇਹੋ ਜਿਹਾ ਹੀ ਸਾਂ, ਭਾਵੇਂ ਉਹ ਇਨਸਾਨ ਜੋ ਤੁਸੀਂ 10 ਸਾਲ ਪਹਿਲਾਂ ਸੀ ਬਿਲਕੁਲ ਵੱਖਰੀ ਤਰ੍ਹਾਂ ਸੋਚਦਾ ਹੋਵੇ, ਵੱਖਰੀ ਤਰ੍ਹਾਂ ਮਹਿਸੂਸ ਕਰਦਾ ਹੋਵੇ, ਦੁਨੀਆ ਨੂੰ ਵੱਖਰੇ ਢੰਗ ਨਾਲ ਵੇਖਦਾ ਹੋਵੇ। ਯਾਦ ਉਹਨਾਂ ਸਾਰੇ ਵੱਖਰੇਵਾਂ ਨੂੰ ਪੱਧਰਾ ਕਰ ਦਿੰਦੀ ਹੈ, ਇੱਕ ਸਾਰਤਾ ਬਣਾਉਂਦੀ ਹੈ, ਇੱਕ ਕਹਾਣੀ ਬਣਾਉਂਦੀ ਹੈ, ਅਤੇ ਉਹ ਕਹਾਣੀ ਸਾਡੇ ਇੱਕੋ ਆਪੇ ਦਾ ਅਹਿਸਾਸ ਬਣ ਜਾਂਦੀ ਹੈ। ਹੁਣ ਆਪਾਂ ਉਸ ਪਰਿਵਾਰਕ ਗੱਲ ਵੱਲ ਮੁੜਦੇ ਹਾਂ ਜਿੱਥੇ ਦੋ ਭੈਣ ਭਰਾ ਇੱਕੋ ਘਟਨਾ ਨੂੰ ਵੱਖ-ਵੱਖ ਤਰ੍ਹਾਂ ਯਾਦ ਕਰ ਰਹੇ ਸਨ। ਦੋਵਾਂ ਨੂੰ ਪੱਕਾ ਯਕੀਨ ਸੀ ਕਿ ਉਹ ਠੀਕ ਹਨ ਤੇ ਪੂਰੀ ਇਮਾਨਦਾਰੀ ਨਾਲ ਇਹ ਕਹਿ ਰਹੇ ਸਨ। ਉਹਨਾਂ ਦੇ ਯਾਦਾਂ ਕਈ ਵਾਰ ਖੁੱਲ੍ਹੀਆਂ ਹੋਣਗੀਆਂ ਤੇ ਮੁੜ ਸਾਂਭੀਆਂ ਗਈਆਂ ਹੋਣਗੀਆਂ। ਹਰ ਵਾਰ ਉਸ ਯਾਦ ਨੂੰ ਸਾਂਭਣ ਵੇਲੇ ਭਾਵਨਾਵਾਂ, ਵਿਆਖਿਆਵਾਂ, ਜ਼ਿੰਦਗੀ ਦੇ ਤਜਰਬੇ ਉਸ ਯਾਦ ਨੂੰ ਇੱਕ ਨਵਾਂ ਆਕਾਰ ਦੇ ਚੁੱਕੇ ਹੋਣਗੇ। ਉਹ ਦੋ ਵੱਖਰੇ ਇਨਸਾਨ ਵੱਖਰੇ ਸਮੇਂ ਤੇ ਵੱਖਰੀਆਂ ਭਾਵਨਾਵਾਂ ਨਾਲ, ਵੱਖਰੀਆਂ ਵਿਆਖਿਆਵਾਂ ਨਾਲ, ਵੱਖਰੇ ਤਜਰਬਿਆਂ ਨਾਲ ਉਸੇ ਘਟਨਾ ਨੂੰ ਵੱਖ-ਵੱਖ ਰੂਪਾਂ ਵਿੱਚ ਢਾਲਦੇ ਗਏ। ਦੋਵਾਂ ਨੂੰ ਆਪਣੀ ਯਾਦ ਸਹੀ ਲੱਗਦੀ ਸੀ, ਪਰ ਉਹਨਾਂ ਦੋਹਾਂ ਨੇ ਬਿਨਾਂ ਜਾਣੇ ਉਸ ਯਾਦ ਨੂੰ ਵੱਖਰਾ ਆਕਾਰ ਦੇ ਦਿੱਤਾ ਸੀ। ਪਰ ਫਿਰ ਵੀ ਦੋਵੇਂ ਕਹਿੰਦੇ ਸਨ ਕਿਉਂਕਿ ਇਹ ਮੈਨੂੰ ਸਾਫ਼ ਯਾਦ ਹੈ, ਇਹ ਸੱਚ ਹੈ। ਇਹ ਮਨ ਦਾ ਇੱਕ ਹੋਰ ਭੁਲੇਖਾ ਹੈ, ਕਿਉਂਕਿ ਜਦੋਂ ਕੋਈ ਯਾਦ ਜੀਵੰਤ ਲੱਗਦੀ ਹੈ ਦਿਮਾਗ ਉਸ ਨੂੰ ਸਬੂਤ ਵਾਂਗ ਮੰਨ ਲੈਂਦਾ ਹੈ। ਪਰ ਮਨੋਵਿਗਿਆਨਿਕ ਖੋਜ ਇੱਕ ਦਿਲਚਸਪ ਗੱਲ ਦੱਸਦੀ ਹੈ।
ਯਕੀਨ ਅਤੇ ਸਹੀ ਕੀ ਹੈ, ਦੋਵੇਂ ਇੱਕੋ ਚੀਜ਼ ਨਹੀਂ। ਲੋਕ ਕਈ ਵਾਰ ਬਹੁਤ ਪੱਕੇ ਯਕੀਨ ਨਾਲ ਉਹ ਯਾਦਾਂ ਵੀ ਦੱਸਦੇ ਨੇ ਜੋ ਕਦੇ ਵਾਪਰੀਆਂ ਹੀ ਨਹੀਂ। ਸਾਇੰਸਦਾਨਾਂ ਨੇ ਤਜਰਬਿਆਂ 'ਚ ਵੇਖਿਆ, ਇੱਕ ਦਿੱਤਾ ਸੁਝਾਅ, ਖਾਸ ਲਹਿਜੇ ਵਿੱਚ ਪੁੱਛਿਆ ਇੱਕ ਸਵਾਲ, ਬਾਅਦ ਵਿੱਚ ਦਿਖਾਈ ਗਈ ਕੋਈ ਤਸਵੀਰ, ਇਹ ਛੋਟੀਆਂ ਛੋਟੀਆਂ ਚੀਜ਼ਾਂ ਹੌਲੇ ਹੌਲੇ ਪੂਰੀਆਂ ਯਾਦਾਂ ਬਣ ਸਕਦੀਆਂ ਹਨ। ਜੋ ਘਟਨਾਵਾਂ ਕਦੇ ਹੋਈਆਂ ਹੀ ਨਹੀਂ, ਉਹ ਵੀ ਇੰਜ ਮਹਿਸੂਸ ਹੋਣ ਲੱਗਦੀਆਂ ਹਨ ਜਿਵੇਂ ਉਹ ਸੱਚੀ ਮੁੱਚੀ ਵਾਪਰੀਆਂ ਹੋਣ, ਅਤੇ ਉਹ ਯਾਦਾਂ ਬਿਲਕੁਲ ਸੱਚੀਆਂ ਲੱਗਦੀਆਂ ਹਨ, ਕਿਉਂਕਿ ਦਿਮਾਗ ਸੱਚ ਨੂੰ ਕਿਸੇ ਬਾਹਰੀ ਫੁਟੇ ਨਾਲ ਨਹੀਂ ਮਾਪਦਾ। ਇਹ ਸੱਚ ਨੂੰ ਭਾਵਨਾਤਮਕ ਯਕੀਨ ਅਤੇ ਉਹ ਕਿੰਨਾ ਕੁ ਸੰਪੂਰਨ ਲੱਗਦਾ ਹੈ ਦੇ ਮਾਪਦੰਡ ਨਾਲ ਤੋਲਦਾ। ਜੇ ਕੋਈ ਯਾਦ ਉਸ ਕਹਾਣੀ ਨਾਲ ਮਿਲਦੀ ਹੈ ਜੋ ਅਸੀਂ ਆਪਣੇ ਬਾਰੇ ਮੰਨਦੇ ਹਾਂ, ਦਿਮਾਗ ਉਹਨੂੰ ਮੰਨ ਲੈਂਦਾ ਹੈ। ਜੇ ਉਹ ਯਾਦ ਸਾਡੀ ਮੌਜੂਦਾ ਪਛਾਣ ਨੂੰ ਸਹਾਰਾ ਦਿੰਦੀ ਹੈ, ਉਹ ਸਹੀ ਲੱਗਦੀ ਹੈ। ਜਦੋਂ ਯਾਦ ਸਾਫ਼ ਲੱਗਦੀ ਹੈ, ਅਸੀਂ ਉਸ ਨੂੰ ਸੱਚ ਸਮਝ ਲੈਂਦੇ ਹਾਂ। ਯਾਦ ਸਬੂਤ ਲੱਗਣ ਲੱਗ ਪੈਂਦੀ ਹੈ, ਪਰ ਅਕਸਰ ਇਹ ਸਬੂਤ ਘਟਨਾ ਦਾ ਨਹੀਂ, ਬੜਾਈ ਕਹਾਣੀ ਦਾ ਹੁੰਦਾ ਹੈ। ਇਸ ਦਾ ਇਹ ਮਤਲਬ ਨਹੀਂ ਕਿ ਹਰ ਸਥਿਤੀ ਵਿੱਚ ਯਾਦ 'ਤੇ ਯਕੀਨ ਕਰਨਾ ਠੀਕ ਨਹੀਂ। ਯਾਦ ਇਨਸਾਨੀ ਮਨ ਦੀ ਸਭ ਤੋਂ ਅਦਭੁਤ ਸਮਰੱਥਾਵਾਂ ਵਿੱਚੋਂ ਇੱਕ ਹੈ। ਯਾਦ ਬਿਨਾਂ ਅਸੀਂ ਸਿੱਖ ਨਹੀਂ ਸਕਦੇ, ਲੋਕਾਂ ਨੂੰ ਪਛਾਣ ਨਹੀਂ ਸਕਦੇ, ਰਿਸ਼ਤੇ ਨਹੀਂ ਬਣਾ ਸਕਦੇ, ਸਾਡੇ ਜੀਵਨ ਦੀ ਕੋਈ ਕਹਾਣੀ ਵੀ ਨਹੀਂ ਹੋਵੇਗੀ। ਪਰ ਯਾਦ ਅਤੀਤ ਵੱਲ ਖੁੱਲ੍ਹਦੀ ਪੂਰੀ ਖਿੜਕੀ ਨਹੀਂ, ਇਹ ਇੱਕ ਕਹਾਣੀ ਬਣਾਉਣ ਵਾਲੀ ਪ੍ਰਣਾਲੀ ਹੈ। ਇਹ ਸਾਡੇ ਵਰਤਮਾਨ ਮਨ ਦੀ ਮਦਦ ਕਰਦੀ ਹੈ ਅਤੀਤ ਨੂੰ ਸਮਝਣ ਵਿੱਚ। ਇਸ ਬਦਲਦੀ ਦੁਨੀਆ ਵਿੱਚ ਇੱਕ ਸਥਿਰ ਆਪੇ ਦਾ ਅਹਿਸਾਸ ਬਣਾਈ ਰੱਖਣ ਵਿੱਚ ਦਿਮਾਗ ਦੀ ਮਦਦ ਕਰਦੀ ਹੈ। ਯਾਦ ਸਿਰਫ ਇਹ ਨਹੀਂ ਪੁੱਛਦੀ ਕੀ ਹੋਇਆ ਸੀ, ਇਹ ਉਸ ਦਾ ਜਵਾਬ ਕੱਢਣ ਵਿੱਚ ਵੀ ਮਦਦ ਕਰਦੀ ਹੈ ਕਿ ਜੋ ਅਤੀਤ ਵਿੱਚ ਵਾਪਰਿਆ ਸੀ ਉਹਦਾ ਮੇਰੇ ਵਰਤਮਾਨ ਆਪੇ ਵਿੱਚ ਕੀ ਰੋਲ ਹੈ। ਯਾਦ ਸਾਨੂੰ ਅਤੀਤ ਨਹੀਂ ਦਿੰਦੀ, ਯਾਦ ਸਾਨੂੰ ਇੱਕ ਕਹਾਣੀ ਦਿੰਦੀ ਹੈ ਜਿਸ ਰਾਹੀਂ ਮੌਜੂਦਾ ਆਪ ਆਪਣੇ ਆਪ ਨੂੰ ਸਮਝਦਾ ਹੈ। ਅਤੇ ਇਹ ਸਮਝ ਇੱਕ ਹੋਰ ਸਵਾਲ ਖੜਾ ਕਰਦੀ ਹੈ, ਜੇ ਯਾਦ ਮੁੜ ਬਣਦੀ ਹੈ, ਜੇ ਭਾਵਨਾਵਾਂ ਯਾਦ ਨੂੰ ਆਕਾਰ ਦੇ ਸਕਦੀਆਂ ਨੇ, ਜੇ ਸਾਡਾ ਮੌਜੂਦਾ ਵਿਸ਼ਵਾਸ ਅਤੀਤ ਨੂੰ ਯਾਦ ਕਰਨ ਦੇ ਢੰਗ ਨੂੰ ਪ੍ਰਭਾਵਿਤ ਕਰਦੇ ਨੇ, ਤਾਂ ਫਿਰ ਸਾਡੀਆਂ ਯਾਦਾਂ ਇੰਨੀਆਂ ਪੱਕੀਆਂ ਕਿਉਂ ਲੱਗਦੀਆਂ ਨੇ? ਮਨ ਕਈ ਵਾਰ ਇੰਨਾ ਪੱਕਾ ਕਿਉਂ ਮਹਿਸੂਸ ਕਰਦਾ ਹੈ, ਭਾਵੇਂ ਉਹ ਗਲਤੀ ਕਿਉਂ ਨਾ ਹੋਵੇ? ਕਿਉਂਕਿ ਸਾਡੇ ਮਨ ਦਾ ਇੱਕ ਹੋਰ ਤਾਕਤਵਰ ਰੁਝਾਨ ਹੈ। ਇਹ ਸਿਰਫ ਕਹਾਣੀਆਂ ਨਹੀਂ ਬਣਾਉਂਦਾ, ਇਹ ਯਕੀਨ ਬਣਾਉਂਦਾ ਹੈ, ਅਤੇ ਕਈ ਵਾਰ ਇਹ ਯਕੀਨ ਸੱਚ ਤੋਂ ਵੀ ਵੱਧ ਤਾਕਤਵਰ ਹੋ ਜਾਂਦਾ ਹੈ। ਇਹ ਗੱਲ ਆਪਾਂ ਅਗਲੇ ਐਪੀਸੋਡ ਵਿੱਚ ਵੇਖਾਂਗੇ। ਮੈਂ ਹਾਂ ਤੁਹਾਡਾ ਆਪਣਾ ਰਸ਼ਪਾਲ ਸਹੋਤਾ।